सो गाइस ज्यादा मेहनत नहीं लगी पकौड़े कटन दे विच। मम्मा छेलदे पे ने आलूआ नू, ठीक है, इदां निक्के दे हाथ छेलदे हुंदे सी। दो वारी पानी डुल गया मेरे उत्ते। अजे तक तुसी जे ए रेसिपी नहीं घर बना के देखी बनाओ। सत श्री अकाल जी, स्वागत है तुहाडे अपने यूट्यूब चैनल। उम्मीद करता तुम सारे जने ठीक हो गए, चढ़ती कला के हो गए अपने चैनल जी। अजे तक जिन्होंने सबसक्राइब नहीं किया सबसक्राइब कर लो। तो अज बना लगे ने मम्मा पकौड़े, नाले मैं तुम दिखा किस तरह बनाते हैं। हाँ जी मम्मा, की बना लगे अज? मैं पकौड़े बना के देन लगी तेनू। हुण मैं लगी आलू छिलन। आलू छिल रहे ने मम्मी? हां, मैं क्या आलू छिल के मौसम दे मुताबिक तो पकौड़े मंगदा। हां अज मैं तुम दिखा दा बाहर, और देखो धूप भी नहीं हैगी है ना, ते मौसम भी बड़ा वधिया होया। ते अज खावांगे जी पकौड़े, ते नाले मम्मा चाह बना दे। ठीक है, चाह नहीं कॉफी। ठीक है जी, मम्मा छिलदे पे ने अपना आलूआं नू, ठीक है, इदां निक्के दे हाथ छिलदे हुंदे सी। सो चलो आलू छिलवा दा मम्मा, छिलवावा नाल के छिल लेंगे। मैं छिल ले बेटा आलू छिल ले गए। ओके ओके, वाह क्या बात, वीडियो दे विच पूरी रिस्पेक्ट मिलदी पई आ। ओदां नहीं जी इन्नी मिलदी। क्या बात है, मम्मी ने पकौड़े बनाने वास्ते आलूआ दी शेप ही बड़ी वधिया कट दित्ती है। मैं दिखाउणा दूसरे बल्ले कैमरा करके। वाओ, हाथ नहीं देसी जुगाड़ नहीं ते की हुंदा, ज्यादातर यूज करदे ने कई हुंदे आ आर्टिफिशियल मशीनां ही हुंदियां चिप्स टाइप दी कट्टण वास्ते, ते इहदे मेरी मम्मी ने हाथ नहीं बना दिते। वाह पकौड़े निकलणगे इहदे आलू वाले पकौड़े। मम्मा इन्ने मोटे हुंदे ना आलू? हां इन्ने बारीक। वाह चिप्स टाइप लगदे, सौखे हुंदे। क्या बात है, अज आएगा मजा। मैं एक जरूरी सूचना देता, पानी डोल के मेरे ते। जेडे आलू कटे हुए, आलू कटे तू मेरा पुत्र छुट्टी कर चल। जेडे आलू कटे हुए ना ओ प्यो दिते हुए पानी दे विच। सो गाइस ए हुण मम्मा ने पा दिता होया बेसन। मम्मा ये कौदे च पाता बेसन? ये क्यों पाया? ये दे प्यूरी बनाउणी। ओके ये पा दिता होया कौले दे विच बेसन। ए ते असीं प्योए होए ना चुप चुप। अच्छा मिठा, मम्मा नू इमोशन ते लगणगे कुछ भी कुछ भी। फिर ठीक है, ते हुण ओदे विच पा दी आपां ते की मिर्च माड़ी जी पा दी। बस ठीक है, स्वाद अनुसार स्वाद अनुसार पा दी आप देगी मिर्च। हुण मम्मा पा रहे ने लाल मिर्च। उत्ता टपला जेनिया वैसे लग गया तेनू? अच्छा वैसे लग गया, ठीक है। आलू ने भी चूस जानिया ना, ये मिर्चा आलू नू लगनिया। लून ऐ पा दिता है, ये लून अच्छा ਰਾਈ ਤਰੰਗ ਸੇਵੇਂ ਕੜਾਈ ਕਰਦੇ ਆ ਮਮਾ। ਇਹ ਤੇ ਬਹੁਤ ਸੋਹਣਾ ਆ ਪਕੌੜਾ, ਕਿਦਾਂ ਡੱਬੂ ਕਿ ਡੁੱਬ ਜੂ? ਡੁੱਬ ਜੂਗਾ। ਠੀਕ, ਪੇਸਟ ਬਣਾ ਕੇ ਤੈਨੂੰ ਦਿੰਦੀ ਆ ਨਾ ਫਿਰ ਪਕੌੜਾ। ਮੈਨੂੰ ਤਾਂ ਲੱਗਦਾ ਹਲਵਾਈ ਤੂੰ ਹੀ ਬਣ ਜਾਣਾ। ਹੈ ਨਹੀਂ ਨਹੀਂ ਤੂੰ ਹੀ ਬਣਾਉਂ ਪਰ ਇਹ ਵੀ ਜਦੋਂ ਮੈਂ ਕੰਮ ਕਰਿਆ ਕਰੂੰ ਮੈਂ ਵੀ। पकौड़े किस तरह बनाई दे, पकौड़े बनाने जो पेस्ट जहा हों किस तरह बनाई दा देख ही लिया। अच्छा हम गैस ऑन कर लगे हैं, गैस कर दी है ऑन कि चल पाया। अच्छा वाओ हुण गैस चल पिया है, उत्ते मेरी मम्मी ने कढ़ाई रख दी हुई है। हुण कढ़ाई रख के वह पेस्ट बार बार हिलाई जा रहे ने, हिलाई जा रहे ने। इहदे की कटना तुसीं मम्मी जी, की कटना जे? ओके ओके ओके। सो गाइस मैं कर लिया होया चेंज, क्योंकि आलू जिहड़े सी पानी दे विच डोब के डोब ते ही उहदी वेट करनी पैणी सी। वह अपना हुण असीं मतलब कि आलू साडे जिहड़े आ वह देखो तुसीं देख सकते हो, इन्हों हूँ बाहर कढ़ दिता है।
ਫਿਰ ਉਹ ਮੰਮਾ ਪੇਸਟ ਦੇ ਵਿੱਚ ਮੁੜ ਕੇ ਤੁਸੀਂ ਭਿਉਣਾ ਨਾ, ਫਿਰ ਉਸ ਤੋਂ ਬਾਅਦ ਇਹ ਆਲੂ ਕੱਟ ਦਿੱਤੇ, ਇਹ ਰੱਖ ਦਿੱਤੇ ਹੋਏ ਆ, ਇਹ ਰੱਖ ਦਿੱਤੇ ਹੋਏ ਆ, ਇਸ ਤੋਂ ਬਾਅਦ ਇਹਦੇ ਵਿੱਚ ਡਬੋਣੇ ਆ, ਇਹਦੇ ਵਿੱਚ ਮੁੜ ਕੇ ਤੇਲ ਪਾਉਣਾ ਆ। ਸੋ ਮੈਂ ਨਾਲ ਨਾਲ ਤੁਹਾਨੂੰ ਦੱਸਦਾ ਰਵਾਂਗਾ, ਠੀਕ ਹੈ। ਇਹ ਪਾ ਦਿੱਤਾ ਹੋਇਆ ਮੇਰੇ ਮੰਮਾ ਨੇ ਰਿਫਾਇੰਡ, ਦੋ ਕੜਛੀਆਂ, ਤਿੰਨ ਕੜਛੀਆਂ, ਮਤਲਬ ਕਿ ਜਿਹ 'ਚ ਪਕੌੜਾ ਡੁੱਬ ਜਾਏਗੇ, ਜਿਹ 'ਚ ਪਕੌੜੇ ਨੂੰ ਆ ਜਿਹੜੇ ਗੋਤੇ ਉਹਨਾਂ ਰਿਫਾਇੰਡ ਪਾਉਣਾ ਆ। ਇਹ ਨਾ ਮੇਰਾ ਜੋ ਤੁਸੀਂ ਨਹਾਤੇ ਧੋਤੇ। ਕੌਣ ਹੈ ਇਹ ਲੋਕ, ਕਹਾਂ ਸੇ ਆਤੇ ਹੈ? ਹਾਂਜੀ, ਉਹ ਜਿਹੜੇ ਛਿੱਲੇ ਹੋਏ ਸੀ ਆਲੂ ਉਹ ਇਸ ਵਿੱਚ ਮੰਮਾ ਹੋਣਾਂ ਨੇ ਪਾ ਦਿੱਤੇ ਹੋਏ ਆ। ਤੇਲ ਗਰਮ ਹੋ ਚੁੱਕਾ ਆ, ਉਹਦੇ ਵਿੱਚ ਸੁੱਟ ਦਿੱਤਾ ਆ ਪਕੌੜਾ, ਅਤੇ ਪਕੌੜਾ ਖਾ ਰਿਹਾ ਗੋਤੇ। ਇਹ ਮੰਮੀ ਉਹ ਜਿੱਦਾਂ ਉੱਬਲ ਹੁੰਦਾ, ਉੱਬਲੇ ਕਿਉਂ ਨਹੀਂ? ਇਹ ਜਦੋਂ ਕੋਈ ਤੇਲ, ਅੱਛਾ ਤੇਲ ਨਹੀਂ ਗਰਮ ਹੋਇਆ ਹੋਊਗਾ, ਬੜੀ ਝੱਗ ਜਿਹੀ ਬਣਦੀ ਹੁੰਦੀ ਨਾ। ਓਕੇ, ਤੁਸੀਂ ਉਹ ਮੈਨੂੰ ਦੋਵੇਂ ਕੜਛੀ ਲਾਗੂ ਮਾਰਾਂ, ਮੈਨੂੰ ਫਿਰ ਮਜ਼ਾ ਆਊਗਾ ਨਾਲ ਨਾਲ। ਸੋ ਗਾਇਸ, ਦੇਖ ਲਓ ਮੈਂ ਕਿੰਨਾ ਬੀਬਾ ਨਾਲ ਕੰਮ ਵੀ ਡਿਆ ਜੇ ਕਰਾਉਂ। ਵਾਓ, ਹਾਂ ਹਾਂ, ਮਤਲਬ ਕਿ ਇੱਕ ਪਕੌੜਾ ਉੱਬਲ ਕੇ ਬਾਹਰ ਆ ਗਿਆ ਜੀ, ਉੱਬਲ ਕੇ ਬਾਹਰ ਨਹੀਂ ਹੈਗਾ, ਉੱਪਰ ਨੂੰ ਆ ਗਿਆ ਜੀ। ਮੰਮਾ ਸਾਰੇ ਸੁੱਟ ਗਏ, ਠੀਕ ਹੈ। ਵਾਓ, ਤੈਰਦੇ ਵਾਹ, ਕਿਆ ਬਾਤ ਹੈ, ਸੋਹਣੇ ਲੱਗਣ ਦੇ, ਹੈਂ ਕਿਹੜੇ ਸੋਹਣੇ ਲੱਗਣ ਦੇ। ਓਏ ਵਾਹ, ਗੋਲ ਗੱਪੇ ਵਾਂਗੂ ਫੁੱਲ ਗਈ, ਵਾਹ ਹਾਂ, ਆਹ ਤੁਹਾਨੂੰ ਮਾੜਾ ਜਿਹਾ, ਕਿਆ ਬਾਤ ਹੈ, ਹਾਏ ਪੂਰੀਆਂ ਵਾਂਗੂ ਫੁੱਲ ਗਈ, ਕਿਹੜੇ ਸੋਹਣੇ ਲੱਗਣੇ। ਮੰਮਾ ਕਿੱਥੋਂ ਸਿੱਕੀ ਜਾ ਰਿਹਾ, ਕਿਆ ਬਾਤ ਹੈ। ਮੰਮਾ ਨੇ ਹੱਥੋਂ ਮੇਰੇ ਕੜਛੀ ਫੜ ਲਈ ਆ ਭੋਣੀ ਜੀ, ਕਿਆ ਬਾਤ ਹੈ। ਸੋ ਗਾਇਸ, ਦੇਖੋ ਤੁਸੀਂ ਪਕੌੜਿਆਂ ਨੇ ਆਪਣਾ ਰੰਗ ਫੜ ਲਿਆ ਹੋਇਆ ਹੈ। ਇਹ ਅਨੋਖੇ ਪਕੌੜੇ ਆ, ਅਨੋਖੇ, ਮਤਲਬ ਕਿ ਉੱਦਾਂ ਤਾਂ ਆਪਾਂ ਗੰਢੇ ਪਾ ਪੂ ਕੇ ਕਈ ਕੁਛ ਪਾ ਕੇ ਖਾਂਦੇ ਹਾਂ। ਇਹ ਮੰਮਾ ਨੇ ਮੇਰੇ ਹਿਸਾਬ ਨਾਲ ਆਲੂ ਦੇ ਵਿੱਚ ਉਹ ਜਿਹੜਾ ਰਸਾ ਹੈ ਤੁਹਾਡੇ ਸਾਹਮਣੇ ਬਣਾਇਆ, ਬੇਸਣ ਬੂਸਣ ਦਾ ਜੋ ਵੀ ਹੈ ਨਾ, ਉਹ ਰਸਤ ਪਾਣੀ ਬਣਾ ਕੇ ਅਤੇ ਮੰਮਾ ਨੇ ਸਿੰਪਲ ਪਕੌੜੇ ਕੱਢੇ ਆ, ਘਰ ਦੇ ਪਕੌੜੇ ਕੱਢੇ ਹੋਏ, ਕਿਆ ਬਾਤ ਹੈ, ਵਾਓ। ਅਤੇ ਹੁਣ ਨਾਲ ਬਣਾਵਾਂਗੇ ਚਾਹ, ਨਾਲੇ ਖਾਵਾਂਗੇ ਪਕੌੜੇ। ਪੂੜੀਆਂ ਵਾਂਗੂ ਫੁੱਲ ਗਏ ਮੰਮਾ, ਇਹ ਇੱਦਾਂ ਫੁੱਲ ਰਹਿਣੇ, ਕਿਆ ਬਾਤ ਹੈ ਯਾਰ, ਮੇਰੇ ਦੇ ਮੂੰਹ ਦੇ ਵਿੱਚ ਆ ਗਿਆ ਇਹ ਪਾਣੀ। ਅੱਛਾ, ਕਿਆ ਬਾਤ ਹੈ, ਰਾੜ ਕੇ, ਵਾਓ ਵਾਓ, ਵੈਰੀ ਗੁੱਡ। ਸੋ ਗਾਇਸ, ਤੁਸੀਂ ਵੀ ਇਹ ਕੁਛ ਜ਼ਿਆਦਾ ਮਿਹਨਤ ਤਾਂ ਨਹੀਂ ਵੈਸੇ ਕਰਨੀ ਪਈ, ਆਲੂ ਛਿੱਲੋ ਔਰ ਰਸਤੇ ਜੀ ਬਣਾ ਲਓ, ਨਾਲੇ ਪਕੌੜੇ ਪਕੌੜੇ ਸਵਾਦ ਲੱਗੇ, ਨਾਲੇ ਪਰਾਉਣੇ ਅੱਗੇ ਰੱਖਤੇ ਨਜ਼ਾਰੇ। ਮੈਂ ਦੂਸਰਾ ਕੈਮਰਾ ਕਰਦਾ, ਨਾਲੇ ਆਪਾਂ ਕਰਦੇ ਗੱਲਾਂ। ਸੋ ਗਾਇਸ, ਜ਼ਿਆਦਾ ਮਿਹਨਤ ਨਹੀਂ ਲੱਗੀ ਪਕੌੜੇ ਕੱਢਣ ਦੇ ਵਿੱਚ, ਹਾਲਾਂਕਿ ਜਦੋਂ ਕੱਢੋਗੇ ਤੁਹਾਨੂੰ ਪਤਾ ਲੱਗ ਹੀ ਜਾਣਾ ਆ। ਪਕੌੜੇ ਮਤਲਬ ਪੂੜੀ ਵਾਂਗੂ ਫੁੱਲੇ ਆ, ਜਿੱਦਾਂ ਪੂੜੀਆਂ ਨਹੀਂ ਫੁੱਲਦੀਆਂ ਉੱਦਾਂ ਫੁੱਲ ਚੁੱਕੇ ਆ, ਅਤੇ ਮੇਰੇ ਹਿਸਾਬ ਨਾਲ ਖਾਣ 'ਚ ਵੀ ਟੇਸਟ ਹੋਣਗੇ, ਜਿਸ ਹਿਸਾਬ ਨਾਲ ਰਾੜਦੇ ਪਏ ਨੇ ਮੇਰੇ ਮੰਮਾ ਜੀ। ਬਹੁਤ ਸੌਖੇ ਆ ਬਣਾਉਣੇ, ਤੁਸੀਂ ਵੀ ਆਪਣੇ ਘਰ 'ਚ ਬਣਾਓ, ਨਾਲੇ ਆਪ ਖਾਓ, ਜੇ ਤੁਹਾਨੂੰ ਇਹ ਵਧੀਆ ਲੱਗੇ ਕਿ ਸੌਖੇ ਬਣ ਜਾਂਦੇ ਆ ਅਤੇ ਖਾਣ 'ਚ ਵੀ ਸਵਾਦ ਆ, ਫਿਰ ਪਰਾਹੁਣੇ ਅੱਗੇ ਜ਼ਰੂਰ ਰੱਖਿਓ, ਨਾਲੇ ਬਾਹਰੋਂ ਜਾ ਕੇ ਤੁਹਾਨੂੰ ਦੁਕਾਨ ਤੋਂ ਸਮੋਸੇ ਨਹੀਂ ਲਿਆਉਣੇ ਪੈਣਗੇ, ਅਤੇ ਘਰ ਹੀ ਪਕੌੜੇ ਕੱਢ ਸਕਦੇ ਜੇ ਜ਼ਿਆਦਾ ਖਰਚਾ ਵੀ ਨਹੀਂ ਹੈਗਾ। 2-4 ਆਲੂ ਨੂੰ ਛਿੱਲੋ, ਬਰੀਕ ਬਰੀਕ ਚਿਪਸ ਵਾਂਗੂ, ਅਤੇ ਉਹ ਰਸਤ ਪਾਣੀ ਦਾ ਜਿਹੜਾ ਬਣਾਇਆ ਉਹ ਤੁਸੀਂ ਰੇਹ ਹੀ ਲਿਆ ਆ, ਉੱਦਾਂ ਬਣਾ ਕੇ ਡਬੋਗੇ ਅਤੇ ਕੜਾਹੀ 'ਚ ਸੁੱਟੋ, ਨਾਲੇ ਖਾਓ ਅਤੇ ਨਾਲੇ ਫਿਰ ਇੰਜੋਏ। ਮੈਂ ਤਾਂ ਹੁਣ ਖਾਣ ਲੱਗਾ ਜੀ, ਮੰਮਾ ਜਲਦੀ ਜਲਦੀ ਕੱਢੋ ਬਾਹਰ ਪਕੌੜੇ। ਮੈਨੂੰ ਸਭ ਤੋਂ ਵੱਡੀ ਹੈਰਾਨੀ ਇਹ ਆਉਂਦੀ ਹੈ ਕਿ ਫੁੱਲਦੇ ਨਾ ਪੂੜੀਆਂ ਵਾਂਗੂ, ਜਿੱਦਾਂ ਪੂੜੀਆਂ ਨਹੀਂ ਕੜਾਹੀ 'ਚ ਸੁੱਟੀ ਦੀਆਂ ਪਾਈ ਦੀਆਂ, ਜਿਵੇਂ ਪੂੜੀਆਂ ਕੜਾਹੀ ਦੇ ਵਿੱਚ ਪਾਈ ਦੀਆਂ ਤਾਂ ਫੁੱਲ ਜਾਂਦੀਆਂ, ਉੱਦਾਂ ਇਹ ਪਕੌੜੇ ਫੁੱਲ ਜਾਂਦੇ ਆ, ਹੈ ਨਾ, ਕਿਹੜੇ ਸੋਹਣੇ ਲੱਗਦੇ ਆ। ਇਹ ਦੇਖੋ ਕਿੱਡਾ ਵਧੀਆ, ਹੈ ਨਾ, ਮੈਂ ਤੁਹਾਨੂੰ ਦੱਸ ਵੀ ਦਿੰਦਾ ਹੈ, ਆਹ ਦੇਖੋ। ਉਹ ਹਾਏ, ਇੱਕ ਹੱਥ ਮੈਂ ਕੈਮਰਾ ਫੜਿਆ ਨਾ, ਇੱਧਰ ਰੱਖਿਆ, ਕਿੱਦਾਂ ਮੰਮਾ ਫੜੋ, ਮੈਂ ਇਹਦੀ ਨਾ ਆਵਾਜ਼ ਸੁਣਾਵਾਂ, ਇੱਕ ਹੱਥ, ਹਾਂ ਇੱਧਰ ਰੱਖਿਓ ਗਾਈਸ, ਦੇਖਿਓ ਵਾਇਸ ਸਾਊਂਡ ਸੁਣਿਓ, ਕੁੜਕਣੇ, ਕਿਆ ਬਾਤ ਹੈ, ਮਤਲਬ ਕਿ ਇੰਨੇ, ਕਿਆ ਗਰਮ ਗਰਮ, ਮਤਲਬ ਕਿ ਕੁੜਕਣੇ ਪਕੌੜੇ ਬਣੇ ਜੇ, ਟੇਸਟੀ ਆ, ਰਾੜੇ ਆ ਮੇਰੇ ਮੰਮਾ ਨੇ, ਠੀਕ ਹੈ। ਇਹਦੇ ਨਾਲ ਲਾਵਾਂਗੇ ਬਸ ਸੌਸ, ਐਂ ਐਂ ਕਰਕੇ ਐਂ ਖਾਵਾਂਗੇ। ਤੁਸੀਂ ਵੀ ਇੱਕ ਵਾਰੀ ਤਿਆਰੀ ਕਰੋ, ਬਣਾਓ ਅਤੇ ਨਾਲੇ ਖਾਓ, ਠੀਕ ਹੈ। ਸੋ ਗਾਈਸ,
ਪਕੌੜੇ ਤੁਸੀਂ ਦੇਖੋ ਇਹ ਨਿਕਲ ਚੁੱਕੇ ਆ ਠੀਕ ਹੈ ਬਹੁਤ ਹੀ ਟੇਸਟੀ ਲੱਗਦੇ ਪਏ ਨੇ ਖਾਣ ਦੇ ਵਿੱਚ ਵੀ ਮੈਨੂੰ ਉਮੀਦ ਆ ਤੁਸੀਂ ਵੀ ਇੱਕ ਵਾਰੀ ਘਰ ਬਣਾ ਕੇ ਟਰਾਈ ਜ਼ਰੂਰ ਕਰੋਗੇ ਜ਼ਿਆਦਾ ਔਖਾ ਨਹੀਂ ਹੈ ਬਣਾਉਣਾ ਅਤੇ ਜ਼ਿਆਦਾ ਨਾ ਕੋਈ ਸਮਾਨ ਇਹਦੇ ਵਾਸਤੇ ਚਾਹੀਦਾ ਆ ਕਿ ਇਹ ਚੀਜ਼ਾਂ ਦੀ ਲੋੜ ਹੈ ਹਨਾ ਘਰੇਲੂ ਚੀਜ਼ਾਂ ਆਪਣੇ ਘਰ ਨੋਰਮਲ ਹੁੰਦੀਆਂ ਹੀ ਆ ਤੁਸੀਂ ਉਹ ਚੀਜ਼ਾਂ ਨਾਲ ਆਪਣਾ ਇਹ ਪਕੌੜੇ ਬਣਾ ਸਕਦੇ ਜੇ ਠੀਕ ਹੈ ਇੱਕ ਮਤਲਬ ਕਿ ਦੋ ਪੂਰ ਨਿਕਲ ਗਏ ਆ ਦੋ ਚਾਰ ਆਲੂ ਹੀ ਪਾਏ ਸੀ ਹੁਣ ਤੀਸਰਾ ਪੂਰ ਆ ਮੇਰੇ ਹਿਸਾਬ ਨਾਲ ਉਹ ਉਂਗਲੀ ਛੱਡ ਕੇ ਲੱਗੀ ਜ਼ਿਆਦਾ ਉਂਗਲੀ ਹੋ ਗਈ ਸੀ ਕੜਾਈ ਵਾਲੇ ਗੁੱਸਾ ਕਰਕੇ ਨਾਲ ਬਣਾਵਾਂਗੇ ਚਾਹ ਨਾਲੇ ਪੀਵਾਂਗੇ ਅੱਜ ਬੱਦਲ ਵੀ ਹੋਇਆ ਪਿਆ ਕਰਾਂਗੇ ਇੰਜੋਏ ਤੇ ਅਜੇ ਤੱਕ ਤੁਸੀਂ ਜੇ ਇਹ ਰੈਸਪੀ ਨਹੀਂ ਘਰ ਬਣਾਉਂਗੇ ਦੇਖੀ ਬਣਾਓ ਤੇ ਖਾਓ ਪਰਿਵਾਰ ਨੂੰ ਖਵਾਓ ਵਧੀਆ ਲੱਗੇ ਪ੍ਰਾਹੁਣਿਆਂ ਨੂੰ ਵੀ ਖਵਾਓ ਆਂਢ ਗੁਆਂਢ ਨੂੰ ਖਵਾਓ ਰਿਸ਼ਤੇਦਾਰਾਂ ਨੂੰ ਖਵਾਓ ਸਾਰਿਆਂ ਨੂੰ ਖਵਾਓ ਤੇ ਜਿਹੜੇ ਨਵੇਂ ਆਏ ਆ ਪਲੀਜ਼ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਅਗਲੀ ਡਿਸ਼ ਕਿਹੜੀ ਬਣਾਈ ਹੈ ਸੋ ਲਵ ਯੂ।